हाँ जी नमस्कार जी, स्वागत है ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ PT+B ਕਲਰਕ ਦੇ ਐਗਜ਼ਾਮ ਬਾਰੇ। ਹੁਣ ਤੁਹਾਨੂੰ ਪਤਾ ਹੀ ਹੈ ਇਹਦਾ ਜਿਹੜਾ ਰਿਜ਼ਲਟ ਹੈ ਉਹ ਆ ਚੁੱਕਿਆ ਹੈ ਤੇ ਤੁਸੀਂ ਨੇ ਆਪਣੇ ਆਪਣੇ ਨੰਬਰ ਜਿਹੜੇ ਹੈਗੇ ਨੇ ਉਹ ਵੀ ਦੇਖ ਲਏ ਹੋਣੇ। ਫਿਰ ਆਪਾਂ ਗੱਲ ਕਰਾਂਗੇ ਕਿ ਕੱਟ ਆਫ ਦੀ, ਕਿ ਕਿੰਨੇ ਨੰਬਰ ਵਾਲੇ ਨੂੰ ਜਿਹੜੀ ਹੈਗੀ ਹੈ ਅੱਗੇ ਦੀ ਪ੍ਰੋਸੈਸ ਜਿਹੜੀ ਹੈਗੀ ਟਾਈਪਿੰਗ ਟੈਸਟ ਹੈ ਉਹਦੀ ਤਿਆਰੀ ਕਰਨੀ ਚਾਹੀਦੀ ਹੈ, ਤੇ ਕਿਹੜੇ ਕਿਹੜੇ ਕੈਂਡੀਡੇਟ ਨੂੰ ਹੋਰ ਕਿਸੇ ਹੋਰ ਪੇਪਰ ਦੀ ਤਿਆਰੀ ਕਰਨੀ ਚਾਹੀਦੀ ਹੈ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਹੀ ਹੈ ਸੈਕਿੰਡ ਸਟੇਜ ਜਿਹੜੀ ਹੈ ਟਾਈਪਿੰਗ ਟੈਸਟ ਹੋਵੇਗਾ ਤੇ ਪ੍ਰੋਸੈਸ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਤੇ ਜਿਵੇਂ ਆਪਾਂ ਨੋਟੀਫਿਕੇਸ਼ਨ ਦੇਖਿਆ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਕਿ 40% ਜਿਹਦੇ ਹੈਗੇ ਨੇ ਉਹ ਐਲੀਜੀਬਲ ਹੋਊਗਾ ਸੈਕਿੰਡ ਸਟੇਜ ਵਾਸਤੇ। ਠੀਕ ਹੈ ਜੀ। 40% ਸੀਗਾ, ਉਹ 40 ਨੰਬਰ ਨਹੀਂ ਸੀਗੇ। ਤੁਹਾਡਾ ਜਿਹੜਾ ਪੇਪਰ ਹੈ ਉਹ 120 ਨੰਬਰ ਦਾ ਹੋਇਆ ਹੈ, ਤਾਂ ਉਹਦੇ ਅਕੋਰਡਿੰਗ ਜਿਹੜੇ ਹੈਗੇ ਨੇ 48 ਮਾਰਕਸ ਤੁਹਾਡੇ ਬਣਦੇ ਨੇ, ਜਿਨ੍ਹਾਂ ਦੇ 48 ਮਾਰਕਸ ਤੋਂ ਪਲੱਸ ਹੋਣਗੇ ਉਹ ਅਗਲੀ ਜਿਹੜੀ ਹੈਗੀ ਹੈ ਸ਼ਿਫਟ, ਯਾਨੀ ਕਿ ਸੈਕਿੰਡ ਸ਼ਿਫਟ ਦੇ ਲਈ ਜਾਣਗੇ। ਤੁਹਾਨੂੰ ਪਤਾ ਹੀ ਹੈ ਹੁਣ ਪ੍ਰੋਸੈਸ ਜਿਵੇਂ ਚੱਲ ਰਹੀ, ਜਿਵੇਂ ਚੇਅਰਮੈਨ ਜਿਹੜਾ PT+B ਦਾ ਉਹ ਨਿਯੁਕਤ ਕੀਤਾ ਗਿਆ, ਐਕਸਾਈਜ਼ ਇੰਸਪੈਕਟਰ ਦਾ ਰਿਜ਼ਲਟ ਜਿਹੜਾ ਉਹ ਕੱਢ ਦਿੱਤਾ ਗਿਆ, ਅਕਾਊਂਟ IT ਕਲਰਕ ਦਾ ਰਿਜ਼ਲਟ ਹੈ ਉਹ ਕਰ ਦਿੱਤਾ ਗਿਆ। ਤਾਂ ਜਿਹੜੀ ਪ੍ਰੋਸੈਸ ਜਿਹੜੇ ਹਿਸਾਬ ਨਾਲ ਪ੍ਰੋਸੈਸ ਚੱਲ ਰਹੀ ਹੈ, ਤਾਂ ਉਹਦੇ ਹਿਸਾਬ ਨਾਲ ਜਿਹੜਾ ਤੁਹਾਡਾ ਟਾਈਪਿੰਗ ਦਾ ਟੈਸਟ ਹੈ ਉਹ ਮਈ ਦੇ ਐਂਡ 'ਤੇ ਜਾਂ ਫਿਰ ਫਸਟ ਵੀਕ ਆਫ ਜੂਨ ਦੇ ਵਿੱਚ ਹੋਣ ਦੀ ਸੰਭਾਵਨਾ ਹੈ। ਠੀਕ ਹੈ ਜੀ। ਅਤੇ ਜਿਨ੍ਹਾਂ ਦੇ ਨੰਬਰ 48 ਤੋਂ ਘੱਟ ਨੇ ਉਹ ਤਾਂ ਦੇਖੋ ਸਿੱਧੀ ਜੀ ਗੱਲ ਹੈ, ਤਿਆਰੀ ਨਾ ਕਰਨ, ਕਿਉਂਕਿ ਨੋਟੀਫਿਕੇਸ਼ਨ ਦੇ ਵਿੱਚ ਸਾਫ਼ ਲਿਖਿਆ ਹੈ ਕਿ ਇੰਨੇ ਨੰਬਰ ਵਾਲੇ ਹੀ ਐਲੀਜੀਬਲ ਹੋਣਗੇ ਸੈਕਿੰਡ ਸਟੇਜ ਵਾਸਤੇ। ਉਸ ਤੋਂ ਬਾਅਦ ਗੱਲ ਕਰੀਏ SC MB ਦੇ, ਜਿਹਦੇ 48 ਮਾਰਕਸ ਵੀ ਨੇ। ਠੀਕ ਹੈ ਜੀ। ਉਹ ਆਪਣੀ ਤਿਆਰੀ ਮਤਲਬ ਜਿਹੜੀ ਟਾਈਪਿੰਗ ਦੀ ਤਿਆਰੀ ਰੱਖਣ। ਠੀਕ ਹੈ। SCRO ਦੀ ਗੱਲ ਕਰੀਏ ਤਾਂ 50% ਜਿਹੜੇ ਮਾਰਕਸ ਜਿਹਦੇ ਪਲੱਸ ਨੇ ਉਹ ਆਪਣੀ ਜਿਹੜੀ ਤਿਆਰੀ ਰੱਖਣ। ਉਸ ਤੋਂ ਬਾਅਦ ਜਿਨ੍ਹਾਂ ਦੇ ਨੰਬਰ 80+ ਨੇ, ਠੀਕ ਹੈ ਜੀ, ਜੇਕਰ ਉਹਨਾਂ ਦੀ ਟਾਈਪਿੰਗ ਟੈਸਟ ਵਧੀਆ ਹੈ ਤਾਂ ਸਮਝ ਲਓ ਤਾਂ ਪੱਕੇ ਹੀ ਲੱਗੇ ਪਏ ਨੇ। ਤਾਂ ਇਹ ਹਜੇ ਆਪਾਂ ਪੂਰਾ ਆਈਡੀਆ ਲਾ ਸਕਦੇ ਕਿ ਕਿੰਨੇ ਨੰਬਰ ਵਾਲੇ ਜਿਹੜੇ ਹੈਗੇ ਨੇ ਪਾਸ ਹੋਣਗੇ, ਕਿਉਂਕਿ ਟਾਈਪਿੰਗ 'ਤੇ ਡਿਪੈਂਡ ਕਰਦਾ। ਹੁਣ ਇੰਨੇ ਦੇ ਵਿੱਚ ਜਿਹੜੀ ਹੈਗੀ ਨੇ ਟਾਈਪਿੰਗ ਬੱਚਿਆਂ ਨੇ ਸਿੱਖ ਲਈ ਹੈ, ਇੰਨਾ ਟਾਈਮ ਹੋ ਗਿਆ, ਅਤੇ ਜਿਨ੍ਹਾਂ ਨੂੰ ਨਹੀਂ ਵੀ ਆਉਂਦੀ ਸੀਗੀ, ਠੀਕ ਹੈ, ਕਿਉਂਕਿ ਪੇਪਰ ਤਾਂ ਦੇਖੋ ਦਿੱਤਾ ਕੈਂਡੀਡੇਟ ਨੇ, ਪਰ ਜੇਕਰ ਨਾਲ ਦੀ ਨਾਲ ਟਾਈਪਿੰਗ ਕਰਵਾ ਦਿੰਦੇ ਤਾਂ ਕੀ ਪਤਾ ਜ਼ਿਆਦਾ ਨੰਬਰ ਵਾਲਾ ਕੈਂਡੀਡੇਟ ਰਹਿ ਜਾਂਦਾ। ਪਰ ਹੁਣ ਗੱਲ ਕੀ ਹੈ, ਇੰਨਾ ਟਾਈਮ ਆਪਾਂ ਨੂੰ ਮਿਲ ਗਿਆ ਟਾਈਪਿੰਗ ਦੇ ਲਈ, ਤਾਂ ਬਹੁਤ ਸਾਰੇ ਕੈਂਡੀਡੇਟ ਨੇ ਟਾਈਪਿੰਗ ਸਿੱਖ ਲਈ ਹੋਣੀ ਹੈ। ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੰਬਰ ਦੇਖ ਕੇ ਆਪਣੇ ਹੁਣ ਲੱਗ ਜਾਣਗੇ ਉਹ। ਤਾਂ ਬਾਕੀ ਤਾਂ ਫਾਈਨਲ ਜਿਹੜੀ ਲਿਸਟ ਆ ਤਾਂ ਡਿਪੈਂਡ ਕਰੂਗੀ ਕਿ ਟਾਈਪਿੰਗ ਉੱਥੇ ਕਿੰਨੇ ਟਾਈਪਿੰਗ ਦੇ ਵਿੱਚ ਕਿੰਨੇ ਕੈਂਡੀਡੇਟ ਪਾਸ ਹੋਏ ਨੇ। ਠੀਕ ਹੈ ਜੀ। ਤਾਂ ਇਹ ਸੀਗੀ ਛੋਟੀ ਜਿਹੀ ਵੀਡੀਓ। ਆਪਾਂ ਇੱਕ ਹੋਰ ਡਿਟੇਲ ਵੀਡੀਓ ਲੈ ਕੇ ਆਵਾਂਗੇ ਨੈਕਸਟ ਪਾਰਟ ਦੇ ਵਿੱਚ। ਤਾਂ ਜਿਨ੍ਹਾਂ ਨੇ ਕੁਛ ਵੀ ਇਹਦੇ ਰਿਲੇਟਡ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਉਹ ਪੁੱਛ ਸਕਦਾ ਹੈ। ਬਾਕੀ ਤੁਸੀਂ ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਧੰਨਵਾਦ।